हाँ जी राजे, अपना फर्स्ट टॉपिक है व्हाट इज लैंग्वेज। ठीक है, यदि अगे चाहे तुसी चैप्टर वन भी लिख लो। ये अपना चैप्टर फर्स्ट है, व्हाट इज लैंग्वेज। लैंग्वेज की होंगी है राजे? लैंग्वेज होंगी है भाषा। ठीक है, कहिंदे हरेक नूं की चाहिए होंगी है, भाषा की लोड़ है, क्योंकि कहिंदे आपां अपनी जिहड़ी गल्लां हैगी है उन्हां दा जिहड़ा आदान प्रदान है वह भाषा के नाल ही कर सकते हैं। ठीक है, अपने जो भी मन के विचार हैगे है वह अगर असीं किसी के अगे रखना चाहते हाँ तो उहदे लई सानूं किहदी लोड़ हैगी है? भाषा की लोड़ हैगी है। ठीक है, तो लैंगुएज कहते की है? इट इज एप्ली सैड दैट लैंगुएज इज सो इंपॉर्टेंट एन एलीमेंट ऑफ ह्यूमन सोसाइटी दैट विदाउट इट ऑल कल्चरल एक्टिविटीज कुड रिमेन डॉर्मेंट। कहते जी भाषा हैगी है वह जी है बहुत ही इंपॉर्टेंट है अपनी ह्यूमन सोसाइटी के लिए। ठीक है, जिन्नी भी सारी कल्चरल एक्टिविटीज होंगे है वह जी है भाषा के बिना की हो जाएगी? डॉर्मेंट हो जाएगी, यानी कि इनएक्टिव हो जाएंगे। भाषा के बिना उन्होंने कोई भी वजूद नहीं रहेगा। ठीक है, एंड ऑल ह्यूमन एक्सपीरियंस वुड बी रेंडर्ड इनसिग्निफिकेंट। कहने जिन्हें भी सारे ह्यूमन जो भी अपने काम वगैरह होंगे है वह सारे की हो जाएंगे? इनसिग्निफिकेंट हो जाएंगे, अनइम्पॉर्टेंट हो जाएंगे भाषा के बिना, क्योंकि अभी भाषा के बिना कोई भी गल किसी के अगे रख ही नहीं सकेंगे। फिर कहते लैंग्वेज इज ए मीडियम थ्रू विच कैन विच वन कैन एक्सप्रैस इज आइडियाज थाउट्स फीलिंग एंड मैसेजिज। लैंगुएज कहते एक ऐसा माध्यम है जिसे द्वारा असं अपने आइडिया थाउट्स आप जो सोचते हैं जो अपनी फीलिंग्स है जो भी असं मैसेज कन्वे करना चाहते हैं किसी को देना चाहते हैं वह असं दे सकते हैं। इट कंसिस्ट ऑफ वर्ड ईडियम फ्रेजिज एंड सेंटेंसिज। ऐसे कुछ भी हो सकता है, शब्द भी हो सकते हैं, छोटे छोटे ईडियम्स टाइप भी कोई लाइना हो सकती है या सेंटेंसिज भी हो सकते हैं। वॉइस क्लियर नहीं आ रही। क्लियर नहीं आ रही राजे? हरेक लैंग्वेज अपने अपने सिंबल है जिदे द्वारा लैंग्वेज जी है वरती जाती है। जिवें कि आप कहने पंजाबी दे विच उड़ा आड़ा है, हिंदी दे विच आ क ख ग होंगे है, उस तरह इंग्लिश दे विच की आ जाते हैं अल्फाबैट्स आ जाते हैं। ठीक है, तो कहने उन्होंने शब्द की है डिफरेंट डिफरेंट कंबीनेशन है तो जिन्हों तो की बनते हैं मीनिंगफुल वर्ड्स बनते हैं। ठीक है, अलग अलग कंबीनेशन बनता है, कंबीनेशन तो मीनिंगफुल शब्द बनी जाते हैं। तो कहने सब तो पहला क्वेश्चन दे विच लाइन मेन आ जाती है लैंग्वेज जी है वो की एक्सटेंडेबल है तो मॉडिफाइबल है। सो इस तरह का क्वेश्चन पूछ लेंगे कि लैंग्वेज एक्सटेंडेबल है या मॉडिफाइएबल है। एक्सटेंडेबल मतलब अगे दी अगे ये वधदी जांदी है, क्योंकि आपां नूं पता है वी जिहड़ी लैंग्वेज है उहदे विच डे बाय डे राजे नवे शब्द ऐड होई जांदे है, तो इसलिए की है ये एक्सटेंडेबल होई जांदी है। मॉडिफाइएबल की हुंदा है? मॉडिफिकेशन, चेंजेज आनियां। चेंजेज किस तरह आंदी है राजे? ਤੁਸੀਂ ਸੁਣਿਆ ਹੋਊਗਾ ਕੁਛ ਸ਼ਬਦ ਆਪਣੇ ਹੈਗੇ ਜਿਨ੍ਹਾਂ ਨੂੰ ਪਹਿਲਾਂ ਕਿਸੇ ਹੋਰ ਲੈਂਗੁਏਜ ਦੇ ਤਰੀਕੇ ਨਾਲ ਬੋਲਿਆ ਜਾਂਦਾ ਸੀ, ਹੁਣ ਚੇਂਜ ਹੋ ਜਾਂਦੇ ਆ। ਜਿਸ ਤਰ੍ਹਾਂ ਕਿ ਪੈਰਾਮੀਸ਼ੀਅਮ ਸੀ, ਪਹਿਲਾਂ ਪੈਰਾਮੀਸ਼ੀਅਮ ਬੋਲਦੇ ਹੁੰਦੇ ਸੀ, ਬਟ ਹੁਣ ਉਹਨੂੰ ਅਸੀਂ ਪੈਰਾਮੋਸ਼ੀਅਮ ਬੋਲਣ ਲੱਗੇ। ਠੀਕ ਹੈ, ਰਿਵਰ ਨੂੰ ਪਹਿਲਾਂ ਰਿਵਰ ਕਹਿੰਦੇ ਸੀ, ਬਟ ਸਹੀ ਦੇ ਵਿੱਚ ਉਹਨੂੰ ਕੀ ਬੋਲਦੇ? ਰਿਵਰ। ਰ ਜਿਹੜਾ ਪਿਛਲਾ ਲੈਟਰ ਹੈ ਉਹ ਬੋਲਿਆ ਨਹੀਂ ਜਾਂਦਾ, ਰਿਵਰ ਬੋਲਦੇ ਆ। ਓਕੇ, ਤਾਂ ਇਸ ਤਰ੍ਹਾਂ ਕਰਕੇ ਕਹਿੰਦੇ ਕੁਛ ਨਾ ਕੁਛ ਨੌਲੇਜ ਕੀ ਹੋ ਜਾਂਦੀ ਹੈ? ਮੋਡੀਫਿਕੇਸ਼ਨ, ਚੇਂਜਿਸ ਜਿਹੜੀਆਂ ਹੈਗੀਆਂ ਉਹ ਹੋ ਜਾਂਦੇ ਆ। इसलिए क्वेश्चन के विच अगर थोड़ा आ जाता है कि लैंग्वेज एक्सटेंडेबल या मॉडिफाइएबल है तो अभी कहेंगे यस है। उस तो बाद है प्राइमरी फंक्शन ऑफ द लैंगुएज आर। सब तो मेन फंक्शन कहते लैंगुएज का की है? कम्युनिकेशन है। ठीक है, अपनी गलबात जी करनी, कम्युनिकेशन अगे किसी के अगे अपने विचार रखने, सैल्फ एक्सप्रैशन। ठीक है, अपने आप को किसी अगर एक्सप्रैस करना, सोचना, जो कुछ सोच रहे हैं अगर आप किसी के अगे रखा तो वो की चाहिए अपन लैंगुएज चाहिए। It has been observed that language is a vital part of the growth process. इसलिए जी लैंग्वेज है बहुत ही ज्यादा मेन पार्ट है ग्रोथ के लिए। इट इज ए सोशल एक्ट, सोसाइटी के विच भी आप ताही विचरते हैं जो अपने को भाषा हैगी है। एंड ओनली ह्यूमन बीइंग्स हैव दिस प्रिविलेज टू यूज लैंगुएज। कल्ले जी ह्यूमन बीइंग्स है उन्होंने को एक भाषा हैगी है जिदे नाल अपनी गल्लां बातें एक दूसरे अगे साझियां कर सकते हैं फॉर वर्बल इंटरैक्शन। ठीक है, बोल के अमंग दैमसेल्व एक दूजे के नाल। इट इज मीन ऑफ एडजस्टमेंट टू कंट्रोल ओवर अदर पीपल। ए दूजे उत्ते अंकुश भी लगा सकते हैं, कंट्रोल भी कर सकते हैं। ठीक है, भाषा के नाल ही पता लगता है भी कि गल कि सलीके बोली जानी चाहिए, किस तरह गल की जानी चाहिए।
Language is a result of cultural experiences. Every language has a set of sounds. Be similar to it, it is learned by imitation. ਕਹਿੰਦੇ ਹਰੇਕ ਜਿਹੜੀ ਲੈਂਗੁਏਜ ਜਿਹੜੀ ਹੈਗੀ ਆ ਉਹਦੀ ਆਪਣੀ ਆਪਣੀ ਸਾਊਂਡਸ ਹੈ ਆਵਾਜ਼ਾਂ ਹੈਗੀਆਂ ਜਿਨ੍ਹਾਂ ਨੂੰ ਕੀ ਅਸੀਂ ਇਮੀਟੇਸ਼ਨ ਕੀ ਹੁੰਦੇ ਰਾਜੇ ਨਕਲ ਕਰਨਾ ਨਕਲ ਕਰਕੇ ਸਿੱਖ ਸਕਦੇ ਹਾਂ ਸਾਨੂੰ ਪਤਾ ਇੱਕ ਛੋਟਾ ਬੱਚਾ ਜਿਹੜਾ ਹੁੰਦਾ ਉਹ ਨਕਲ ਕਰਕੇ ਹੀ ਚੀਜ਼ਾਂ ਨੂੰ ਸਿੱਖਦਾ ਹੈਗਾ ਉਹ ਸਬਦੀਆਂ ਸਾਊਂਡ ਜਿਹੜੀਆਂ ਹੈਗੀਆਂ ਉਹਨਾਂ ਨੂੰ ਸੁਣਦਾ ਰਹਿੰਦਾ ਹੌਲੀ ਹੌਲੀ ਤੇ ਹੌਲੀ ਹੌਲੀ ਉਹ ਸ਼ਬਦ ਬੋਲਣੀ ਸ਼ੁਰੂ ਕਰ ਦਿੰਦਾ ਠੀਕ ਹੈ ਜਿੰਨਾ ਅਸੀਂ ਉਹਦੇ ਅੱਗੇ ਬਾਰ ਬਾਰ ਇੱਕੋ ਗੱਲ ਬੋਲਦੇ ਹਾਂ ਉਹਨਾਂ ਉਹ ਜਲਦੀ ਬੋਲਣ ਲੱਗ ਜਾਂਦਾ ਠੀਕ ਹੈ ਜਿਵੇਂ ਕਹਿੰਦੇ ਨੇ ਜ਼ਿਆਦਾ ਐਫਰਟਸ ਕਰਦੇ ਆ ਬੱਚੇ ਦੇ ਉੱਤੇ ਮੱਥਾ ਮਾਰਦੇ ਆ ਉਹ ਜਲਦੀ ਬੋਲਣ ਲੱਗ ਜਾਂਦਾ ਉਹਦਾ ਇਹੀ ਮੇਨ ਰੀਜਨ ਹੈ ਫਿਰ ਉਦੋਂ ਬਾਅਦ ਕੀ ਆ ਜਾਂਦਾ ਰਾਜੇ ਫੀਚਰਸ ਆਫ ਲੈਂਗੁਏਜ ਲੈਂਗੁਏਜ ਦੇ ਮੇਨ ਫੀਚਰ ਕੀ ਹੈ ਸਭ ਤੋਂ ਪਹਿਲਾਂ ਕਹਿੰਦੇ ਲੈਂਗੁਏਜ ਇਜ਼ ਵੈਰੀ ਇੰਪੋਰਟੈਂਟ ਮੀਨਸ ਆਫ ਕਮਿਊਨੀਕੇਸ਼ਨ ਇਹ ਸਾਨੂੰ ਸਭ ਨੂੰ ਪਤਾ ਲੱਗ ਗਿਆ ਇਹ ਕਮਿਊਨੀਕੇਸ਼ਨ ਦਾ ਜਿਹੜਾ ਮੇਨ ਆਪਾਂ ਗੱਲਬਾਤ ਦਾ ਜਿਹੜਾ ਮਾਧਿਅਮ ਹੈ ਉਹ ਮੇਨ ਕਿਹਦੇ ਦੁਆਰਾ ਹੁੰਦਾ ਲੈਂਗੁਏਜ ਦੁਆਰਾ ਹੁੰਦਾ ਦੂਜਾ ਆ ਜਾਂਦਾ ਲੈਂਗੁਏਜ ਇਜ਼ ਅ ਯੂਨੀਕ ਸਿਸਟਮ ਕਹਿੰਦੇ ਬਿਲਕੁਲ ਯੂਨੀਕ ਹੈ ਡਿਫਰੈਂਟ ਹੈ ਸਾਰਿਆਂ ਨਾਲੋਂ ਕਿਉਂਕਿ ਜਿਹੜੀ ਇੰਗਲਿਸ਼ ਜਿਹੜੀ ਭਾਸ਼ਾ ਹੈਗੀ ਹੈ ਉਹ ਕਿਸੇ ਨਾਲ ਵੀ ਰਿਲੇਟ ਨਹੀਂ ਕਰਦੀ ਇਹ ਬਿਲਕੁਲ ਯੂਨੀਕ ਹੈ ਠੀਕ ਹੈ ਅੱਗੇ ਇਟ ਇਜ਼ ਐਨ ਅਰੇਂਜਮੈਂਟ ਆਫ ਓਰਲ ਰਿਟਨ ਸਾਈਨ ਸਿੰਬਲ ਐਂਡ ਵਰਡਸ ਇਹਦੇ ਵਿੱਚ ਹਰੇਕ ਦੇ ਜਿਹੜੇ ਸਾਈਨ ਸਿੰਬਲ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਬਣੇ ਹੁੰਦੇ ਆ ਹਰੇਕ ਭਾਸ਼ਾ ਦੇ ਆਪਣੇ ਆਪਣੇ ਹੁੰਦੇ ਆ ਉਸ ਤੋਂ ਸ਼ਬਦ ਬਣਦੇ ਜੀ ਲੈਂਗੁਏਜ ਇਨਵੋਲਵ ਦਾ ਪ੍ਰੋਸੈਸ ਆਫ ਥਿੰਕਿੰਗ ਲੈਂਗੁਏਜ ਦੇ ਨਾਲ ਹੀ ਅਸੀਂ ਕੁਝ ਸੋਚ ਸਕਦੇ ਹਾਂ ਫਿਰ ਕਹਿੰਦੇ ਸਿੰਬਲ ਆਫ ਲੈਂਗੁਏਜ ਆਰ ਵੋਕਲ ਐਂਡ ਆਰਬਿਟਰੇਰੀ ਜੋ ਲੈਂਗੁਏਜ ਦੇ ਕਹਿੰਦੇ ਸਿੰਬਲ ਹੈ ਉਹ ਅਸੀਂ ਬੋਲ ਕੇ ਕਿਸੇ ਦੇ ਅੱਗੇ ਰੱਖ ਸਕਦੇ ਹਾਂ ਤੇ ਇਹ ਆਰਬਿਟਰੇਰੀ ਹੈ ਆਰਬਿਟਰੇਰੀ ਦਾ ਮਤਲਬ ਕੀ ਹੁੰਦਾ ਰਾਜੇ ਵੀ ਇੰਗਲਿਸ਼ ਲੈਂਗੁਏਜ ਕੀ ਹੈ ਇਹ ਅਨਫੇਅਰ ਹੈ ਇਹਦਾ ਕੋਈ ਰੀਜਨ ਨਹੀਂ ਹੈਗਾ ਇਹ ਕੀ ਕਰਦੀ ਹੈ ਮਨਮਾਨੀ ਕਰਦੀ ਹੈ ਆਪਦੀ ਆਰਬਿਟਰੇਰੀ ਕੀ ਹੁੰਦਾ ਮਤਲਬ ਮਨਮਾਨੀ ਕਰਦੀ ਹੈ ਜਿੱਥੇ ਜਿਵੇਂ ਕਿ ਪੀ ਯੂ ਟੀ ਪੁੱਟ ਕਹਿਤਾ ਪੀ ਯੂ ਟੀ ਬੁੱਟ ਨਹੀਂ ਕਿਹਾ ਪੀ ਯੂ ਟੀ ਬੱਟ ਕਹਿਤਾ ਠੀਕ ਹੈ ਤਾਂ ਇਹ ਕੀ ਕਰਦੀ ਹੈ ਮਨਮਾਨੀ ਕਰਦੀ ਹੈ ਇਸ ਲਈ ਇੱਥੇ ਲਿਖ ਲਓ ਜਿਹਨੂੰ ਨਹੀਂ ਪਤਾ ਲੱਗਦਾ ਪੰਜਾਬੀ ਚ ਲਿਖਣਾ ਚਾਹੁੰਦੇ ਚਾਹੇ ਹਿੰਦੀ ਚ ਜਿਵੇਂ ਵੀ ਅਨਫੇਅਰ ਹੈ ਰਾਜੇ ਇਹ ਠੀਕ ਹੈ ਅਨਫੇਅਰ ਹੈ ਕਿਸੇ ਗਰੀਬ ਅਮੀਰ ਦੇ ਨਾਲ ਕੋਈ ਭੇਦਭਾਵ ਵੀ ਨਹੀਂ ਕਰਦੀ ਜੀ ਇਹ ਠੀਕ ਹੈ ਇਹਦੇ ਲਈ ਸਾਰੇ ਇੱਕੋ ਹੈ ਤੇ ਇਹ ਕੀ ਕਰਦੀ ਹੈ ਨਾਲੇ ਨਾਲ ਕੀ ਹੈ ਮਨਮਾਨੀ ਕਰਦੀ ਹੈ ਠੀਕ ਹੈ ਇਹਦਾ ਕੋਈ ਰੀਜਨ ਨਹੀਂ ਨੋ ਰੀਜਨ ਕੋਈ ਰੀਜਨ ਨਹੀਂ ਹੈਗਾ ਇਹਦਾ ਵੀ ਇਸ ਤਰ੍ਹਾਂ ਕਿਉਂ ਹੈ ਕੋਈ ਰੀਜਨ ਹੈ ਦੱਸੋ ਇਹਦਾ ਨਹੀਂ ਹਨਾ ਤਾਂ ਪੀ ਯੂ ਟੀ ਪੁੱਟ ਹੈ ਬੀ ਯੂ ਟੀ ਬਟ ਹੈ ਬੁੱਟ ਨਹੀਂ ਹੈਗਾ ਠੀਕ ਹੈ ਇਸ ਲਈ ਨੋ ਰੀਜਨ ਆਰਬਿਟਰੇਰੀ ਹੈ ਮਨਮਾਨੀ ਕਰਦੀ ਹੈ ਅਗਲਾ ਰਾਜੇ ਪੁਆਇੰਟ ਹੈ ਲੈਂਗੁਏਜ ਇਜ਼ ਰਿਲੇਟਡ ਟੂ ਦ ਕਲਚਰ ਇਨ ਵਿੱਚ ਇਟ ਐਗਜ਼ਿਸਟ ਫਿਰ ਇਹ ਕਲਚਰ ਵਾਈਜ਼ ਹੈ ਹਰੇਕ ਲੈਂਗੁਏਜ ਜਿਹੜੀ ਹੁੰਦੀ ਹੈ ਜਿੱਥੋਂ ਜਿਵੇਂ ਆਪਾਂ ਕਹਿੰਦੇ ਮਾਝੇ ਦੀ ਮਾਲਵੇ ਦੀ ਦੁਆਬੇ ਦੀ ਪੁਆਧੇ ਦੀ ਹਨਾ ਸਾਰੇ ਏਰੀਆ ਦੇ ਵਿੱਚ ਜਿਹੜੀ ਲੈਂਗੁਏਜ ਹੈ ਉਹ ਥੋੜੀ ਥੋੜੀ ਡਿਫਰੈਂਟ ਹੈ ਕੋਈ ਵਰਡ ਥੋੜੇ ਥੋੜੇ ਚੇਂਜ ਹੁੰਦੇ ਆ ਕੋਈ ਕਿਸ ਤਰ੍ਹਾਂ ਬੋਲਦੇ ਆ ਕੋਈ ਕਿਸ ਤਰ੍ਹਾਂ ਬੋਲਦੇ ਆ ਤਾਂ ਹਰੇਕ ਜਿਹੜੀ ਲੈਂਗੁਏਜ ਹੈ ਕਲਚਰ ਵਾਈਜ਼ ਕੀ ਹੁੰਦੀ ਹੈ ਐਗਜ਼ਿਸਟ ਕਰਦੀ ਫਿਰ ਕਹਿੰਦੇ ਲੈਂਗੁਏਜ ਕੀ ਹੈ ਐਵੋਲਿਊਸ਼ਨਰੀ ਇਨ ਨੇਚਰ ਹੈ ਐਵੋਲਿਊਸ਼ਨਰੀ ਮਤਲਬ ਚੇਂਜਿਸ ਅਕੋਰਡਿੰਗ ਟੂ ਇਨਵਾਇਰਮੈਂਟ ਰੈਵੋਲਿਊਸ਼ਨਰੀ ਮੀਨਸ ਕੀ ਹੁੰਦਾ ਚੇਂਜਿਸ ਅਕੋਰਡਿੰਗ ਟੂ ਇਨਵਾਇਰਮੈਂਟ ਇਹ ਚ ਵੀ ਸੇਮ ਹੀ ਚੀਜ਼ ਆ ਗਈ ਇੱਕ ਤਾਂ ਰਾਜੇ ਇਹਦੇ ਚ ਐਵੋਲਿਊਸ਼ਨਰੀ ਚ ਇਹ ਚੀਜ਼ ਵੀ ਆ ਜਾਂਦੀ ਹੈ ਵੀ ਜਨਰੇਸ਼ਨ ਵਾਈਜ਼ ਜਨਰੇਸ਼ਨ ਚੇਂਜਿਸ ਆਉਂਦੀਆਂ ਆਪਾਂ ਸਾਇੰਸ ਦੇ ਵਿੱਚ ਪੜ੍ਹਦੇ ਹਾਂ ਐਵੋਲਿਊਸ਼ਨ ਉਹ ਚ ਕੀ ਹੁੰਦਾ ਇੱਕ ਜਨਰੇਸ਼ਨ ਤੋਂ ਦੂਜੀ ਜਨਰੇਸ਼ਨ ਚ ਜੋ ਚੀਜ਼ ਜਾਂਦੀ ਹੈ ਟ੍ਰਾਂਸਫਰ ਹੁੰਦੀ ਹੈ ਠੀਕ ਹੈ ਉਹਨੂੰ ਐਵੋਲਿਊਸ਼ਨ ਕਹਿੰਦੇ ਆ ਤੇ ਜਨਰੇਸ਼ਨ ਵਾਈਜ਼ ਜਨਰੇਸ਼ਨ ਜਿਹੜੀ ਅੱਗੇ ਥੋੜੀ ਥੋੜੀ ਚੇਂਜ ਹੋਈ ਜਾਂਦੀ ਹੈ ਤੇ ਜਿਹੜੀ ਚੇਂਜਿਸ ਹੈ ਉਹ ਅਕੋਰਡਿੰਗ ਟੂ ਇਨਵਾਇਰਮੈਂਟ ਹੁੰਦੀ ਹੈ ਜਿਸ ਤਰ੍ਹਾਂ ਦਾ ਇਨਵਾਇਰਮੈਂਟ ਔਰ ਉਸ ਦੇ ਅਕੋਰਡਿੰਗ ਚੇਂਜਿਸ ਜਿਹੜੀਆਂ ਹੈਗੀਆਂ ਉਹ ਪੋਸੀਬਲ ਹੁੰਦੀ ਫਿਰ ਕਹਿੰਦੇ ਜਿਹੜੀ ਲੈਂਗੁਏਜ ਹੈ ਉਹ ਗਰੋ ਹੁੰਦੀ ਹੈ ਐਂਡ ਚੇਂਜ ਵਿਦ ਟਾਈਮ ਇਹ ਵੀ ਸਾਨੂੰ ਮੈਂ ਦੱਸ ਕੇ ਹਟੀ ਹਾਂ ਵੀ ਹੌਲੀ ਹੌਲੀ ਲੈਂਗੁਏਜ ਦੇ ਵਿੱਚ ਥੋੜੇ ਥੋੜੇ ਚੇਂਜਿਸ ਆਈ ਜਾਂਦੇ ਆ ਨਵੇਂ ਨਵੇਂ ਸ਼ਬਦ ਆਈ ਜਾਂਦੇ ਆ ਪੁਰਾਣੇ ਸ਼ਬਦਾਂ ਨੂੰ ਅਸੀਂ ਛੱਡੀ ਜਾਂਦੇ ਹਾਂ ਫਿਰ ਕਹਿੰਦੇ ਲੈਂਗੁਏਜ ਜਨਰਲੀ ਅਡੋਪਟ ਟੂ ਮੇਨ ਫਾਰਮ ਓਰਲ ਐਂਡ ਰਿਟਨ ਠੀਕ ਹੈ ਜਿਹੜੇ ਮੇਨ ਦੋਨੋਂ ਫਾਰਮ ਰਾਜੇ ਓਰਲ ਤੇ ਰਿਟਨ ਠੀਕ ਹੈ ਓਰਲ ਯਾਨੀ ਕਿ ਅਸੀਂ ਬੋਲ ਕੇ ਕਿਸੇ ਦੇ ਅੱਗੇ ਆਪਣੇ ਵਿਚਾਰ ਰੱਖਦੇ ਹਾਂ ਰਿਟਨ ਯਾਨੀ ਕਿ ਅਸੀਂ ਲਿਖ ਕੇ ਕਿਸੇ ਦੇ ਅੱਗੇ ਗੱਲ ਆਪਣੀ ਸਾਂਝੀ ਕਰਦੇ ਜਾਂ ਕੁਛ ਵੀ ਦੱਸਣਾ ਚਾਹੁੰਦੇ ਹਾਂ ਤਾਂ ਦੱਸ ਸਕਦੇ ਟੈਂਥ ਪੁਆਇੰਟ ਹੈ ਲੈਂਗੁਏਜ ਇਜ਼ ਏ ਮੀਡੀਅਮ ਆਫ ਇੰਸਟਰਕਸ਼ਨ ਠੀਕ ਹੈ ਤਾਂ ਲੈਂਗੁਏਜ ਜਿਹੜੀ ਭਾਸ਼ਾ ਹੈਗੀ ਹੈ ਉਹ ਕੀ ਹੈ ਇੰਸਟਰਕਸ਼ਨ ਦੇਣ ਦਾ ਇੱਕ ਮੀਡੀਅਮ ਵੀ ਹੈ ਜਿਹਦੇ ਦੁਆਰਾ ਅਸੀਂ ਕੁਛ ਵੀ ਇੰਸਟਰਕਸ਼ਨ ਦੇ ਸਕਦੇ ਠੀਕ ਹੈ ਇੱਕ ਪੁਆਇੰਟ ਰਾਜੇ ਇਹਦੇ ਚ ਹੋਰ ਲਿਖ ਲਓ 11th ਪੁਆਇੰਟ ਲੈਂਗੁਏਜ ਇਜ਼ ਨੋਨ ਇਨਸਟਿੰਕਟਿਵ ਨੋਨ ਇਨਸਟਿੰਕਟਿਵ ਨੋਨ ਇੰਸਟਿੰਕਟਿਵ ਦਾ ਬਰਥ ਮਤਲਬ ਹੁੰਦਾ ਰਾਜੇ ਨੋਟ ਬਾਏ ਬਰਥ ਠੀਕ ਹੈ
ਕਹਿੰਦੇ ਜਿਹੜੀ ਭਾਸ਼ਾ ਹੈਗੀ ਹੈ ਚਾਹੇ ਕੋਈ ਵੀ ਭਾਸ਼ਾ ਹੈ ਉਹ ਕੀ ਹੈ ਨੋਨ ਇੰਸਟਿਟਿਵ ਹੈ ਉਹ ਬੱਚੇ ਨੂੰ ਬਚਪਨ ਤੋਂ ਨਹੀਂ ਆਉਂਦੀ ਹੁੰਦੀ ਜਦੋਂ ਬੇਬੀ ਬੋਰਨ ਹੁੰਦਾ ਕੀ ਉਹਨੂੰ ਭਾਸ਼ਾ ਆਉਂਦੀ ਹੁੰਦੀ ਹੈ ਬਾਲੇ ਇੰਗਲਿਸ਼ ਬੋਲਦੇ ਆ ਬੱਚੇ ਦੀ ਜਿਹੜੀ ਲੈਂਗੁਏਜ ਇੰਗਲਿਸ਼ ਵਰਗੀ ਹੁੰਦੀ ਹੈ ਬਿਹਾਰੀਆਂ ਦੀ ਬਿਹਾਰੀ ਵਰਗੀ ਹੁੰਦੀ ਹੈ ਤਾਂ ਸਭ ਦੀ ਜਿਹੜੀ ਲੈਂਗੁਏਜ ਹੈ ਬੱਚਿਆਂ ਦੀ ਉਹਨਾਂ ਦੇ ਇਨਵਾਇਰਮੈਂਟ ਦੇ ਅਕੋਰਡਿੰਗ ਹੁੰਦੀ ਹੈ ਇਸ ਲਈ ਲੈਂਗੁਏਜ ਕੀ ਹੈ ਨੋਨ ਇੰਸਟਿੰਕਟਿਵ ਹਾਂਜੀ ਉਸ ਤੋਂ ਬਾਅਦ ਤੁਹਾਡੇ ਕੋਲ ਅਜੇ ਕੁਸ਼ਚਨ ਆ ਜਾਂਦਾ ਕਹਿੰਦੇ ਡਿਫਰੈਂਸ ਬਿਟਵੀਨ ਐਕੁਜੀਸ਼ਨ ਐਂਡ ਲਰਨਿੰਗ ਐਕੁਜੀਸ਼ਨ ਤੇ ਲਰਨਿੰਗ ਦੇ ਵਿੱਚ ਕੀ ਫਰਕ ਹੁੰਦਾ ਹੈ ਐਕੁਜੀਸ਼ਨ ਅਜੇ ਉਹ ਹੁੰਦੀ ਹੈ ਜਿਹੜੀ ਕਿ ਬਿਨਾਂ ਪ੍ਰੈਕਟਿਸ ਤੋਂ ਅਸੀਂ ਸਿੱਖਦੇ ਹਾਂ ਜਿਹਦੇ ਲਈ ਪ੍ਰੈਕਟਿਸ ਦੀ ਲੋੜ ਨਹੀਂ ਹੁੰਦੀ ਜਿਹੜੀ ਕਿ ਸਰਸਰੀ ਸਿੱਖ ਲੈਂਦੇ ਹਾਂ ਤੁਰੇ ਫਿਰਦੇ ਅਸੀਂ ਚੀਜ਼ਾਂ ਨੂੰ ਸਿੱਖ ਲੈਂਦੇ ਹਾਂ ਉਹਨੂੰ ਕਹਿੰਦੇ ਹੈ ਐਕੁਜੀਸ਼ਨ ਤੇ ਲਰਨਿੰਗ ਹੁੰਦੀ ਹੈ ਜਿਹਨੂੰ ਅਸੀਂ ਸਿੱਖਦੇ ਹਾਂ ਠੀਕ ਹੈ ਜਿਹਨੂੰ ਸਿੱਖਿਆ ਜਾਂਦਾ ਹੈ ਬੱਚੇ ਜਿਹੜੀ ਭਾਸ਼ਾ ਮਦਰ ਟੰਗ ਹੈ ਜਿਹੜੀ ਬੱਚੇ ਉਹ ਕੀ ਹੈ ਸਰਸਰੀ ਸਿੱਖ ਲੈਂਦੇ ਆ ਆਪਣੇ ਘਰਦਿਆਂ ਨੂੰ ਜਿਵੇਂ ਬੋਲਦੇ ਕਰਦੇ ਦੇਖਦੇ ਆ ਉਵੇਂ ਉਹ ਸ਼ਬਦ ਬੋਲਣੇ ਸਿੱਖ ਜਾਂਦੇ ਆ ਤਾਂ ਮਦਰ ਟੰਗ ਕਿਹੜੀ ਹੈ ਐਕੁਜੀਸ਼ਨ ਠੀਕ ਹੈ ਬਟ ਜਿਹੜੀ ਸੈਕਿੰਡ ਲੈਂਗੁਏਜ ਜਿਹੜੀ ਇੰਗਲਿਸ਼ ਹੈ ਉਹ ਕੀ ਕਰਦੇ ਹਾਂ ਅਸੀਂ ਲਰਨ ਕਰਦੇ ਹਾਂ ਸਿੱਖਦੇ ਬਾਈ ਪ੍ਰੈਕਟਿਸ ਬਾਈ ਪ੍ਰੈਕਟਿਸ ਓਕੇ ਤਾਂ ਕਹਿੰਦੇ ਲਰਨਿੰਗ ਲੈਂਗੁਏਜ ਕੀ ਹੈ ਕਹਿੰਦੇ ਲਰਨਿੰਗ ਇਹ ਲੈਂਗੁਏਜ ਰਿਕੁਆਇਰ ਦਾ ਆਪਰੇਸ਼ਨ ਆਫ ਐਨ ਇਨੇਟ ਕਪੈਸਿਟੀ ਹਰੇਕ ਬੰਦੇ ਦੀ ਆਪਣੀ ਆਪਣੀ ਕਪੈਸਿਟੀ ਹੈ ਪੋਜੈਸਡ ਬਾਈ ਆਲ ਹਿਊਮਨ ਬੀਇੰਗਸ ਠੀਕ ਹੈ ਹਰੇਕ ਬੰਦੇ ਦੀ ਲਰਨਿੰਗ ਕੈਨ ਬੀ ਡਿਫਾਈਨਡ ਲਰਨਿੰਗ ਨੂੰ ਕਹਿੰਦੇ ਕੀ ਕਿਹਾ ਜਾਂਦਾ ਹੈ ਦ ਵੇ ਥਰੂ ਵਿੱਚ ਦ ਆਰਟ ਆਫ ਮਿਊਜ਼ਿਕ ਸਕਿੱਲ ਐਂਡ ਪ੍ਰੈਕਟਿਸ ਇਜ਼ ਗਿਵਨ ਟੂ ਲਰਨ ਇਟ ਠੀਕ ਹੈ ਨਾ ਤਾਂ ਕੋਈ ਵੀ ਲੈਂਗੁਏਜ ਨੂੰ ਕੀ ਚਾਹੀਦਾ ਇੱਕ ਸਕਿੱਲ ਹੈ ਰਾਜੇ ਉਹਨੂੰ ਪ੍ਰੈਕਟਿਸ ਦੇ ਨਾਲ ਹੀ ਸਿੱਖਿਆ ਜਾ ਸਕਦਾ ਹੈ ਕਹਿੰਦੇ ਜਿਹੜੇ ਸਾਡੇ ਸਕੂਲ ਹੈ ਉਹਦੇ ਵਿੱਚ ਇੰਗਲਿਸ਼ ਜਿਹੜੀ ਹੈਗੀ ਹੈ ਉਹ ਸੈਕਿੰਡ ਲੈਂਗੁਏਜ ਦੇ ਤੌਰ ਤੇ ਪੜ੍ਹਾਈ ਜਾਂਦੀ ਹੈ ਵਿਦ ਦੀ ਹੈਲਪ ਆਫ ਦੀ ਮਦਰ ਟੰਗ ਯਾਨੀ ਕਿ ਮਾਂ ਬੋਲੀ ਮਾਂ ਬੋਲੀ ਕਿਹੜੀ ਆਪਣੀ ਜੀ ਪੰਜਾਬੀ ਪੰਜਾਬੀ ਮਾਂ ਬੋਲੀ ਪੰਜਾਬੀ ਹੈ ਜੀ ਪੰਜਾਬੀ ਦੀ ਮਦਦ ਦੇ ਨਾਲ ਹੀ ਆਪਾਂ ਬੱਚਿਆਂ ਨੂੰ ਸੈਕਿੰਡ ਲੈਂਗੁਏਜ ਸਿਖਾਉਣੀ ਜਿਵੇਂ ਮੈਨੇ ਮੰਨ ਲਓ ਬੱਚੇ ਨੂੰ ਇੰਗਲਿਸ਼ ਦੇ ਵਿੱਚ ਐਪਲ ਸਿਖਾਉਣਾ ਹੈ ਤਾਂ ਮੈਂ ਪਹਿਲਾਂ ਉਹਨੂੰ ਮਦਰ ਟੰਗ ਦੇ ਨਾਲ ਕੀ ਦੱਸੂਗੀ ਸੇਬ ਸੇਬ ਦੱਸੂਗੀ ਫਿਰ ਉਹਨੂੰ ਦੱਸੂਗੀ ਬੇਟਾ ਇਹ ਸੇਬ ਨੂੰ ਕੀ ਕਹਿੰਦੇ ਹੈ ਐਪਲ ਕਹਿੰਦੇ ਹੈ ਤਾਂ ਉਹਨੂੰ ਮੈਨੇ ਕੀ ਕੀਤਾ ਗਾ ਮਦਰ ਟੰਗ ਦੇ ਨਾਲ ਸੈਕਿੰਡ ਲੈਂਗੁਏਜ ਇੰਗਲਿਸ਼ ਜਿਹੜੀ ਹੈ ਸਿਖਾਤੀ ਓਕੇ ਜੀ ਹੁਣ ਕੁਐਸਚਨ ਆ ਜਾਂਦਾ ਹੈ ਵੀ ਇੰਗਲਿਸ਼ ਜਿਹੜੀ ਹੈਗੀ ਹੈ ਫਸਟ ਲੈਂਗੁਏਜ ਹੈ ਕਿ ਸੈਕਿੰਡ ਲੈਂਗੁਏਜ ਹੈ ਤਾਂ ਇੰਗਲਿਸ਼ ਸੈਕਿੰਡ ਲੈਂਗੁਏਜ ਹੈ ਤੇ ਫਸਟ ਲੈਂਗੁਏਜ ਆਪਣੀ ਕਿਹੜੀ ਹੈ ਜੀ ਪੰਜਾਬੀ ਪੰਜਾਬੀ ਹੈ ਠੀਕ ਹੈ ਤਾਂ ਮਦਰ ਟੰਗ ਜਿਹੜੀ ਆਪਣੀ ਕੀ ਹੈ ਉਹ ਫਸਟ ਲੈਂਗੁਏਜ ਓਕੇ ਤਾਂ ਕਹਿੰਦੇ ਜਿਹੜੀ ਲੈਂਗੁਏਜ ਹੈ ਉਹ ਕੀ ਹੈ ਪ੍ਰੈਕਟਿਸ ਦੇ ਨਾਲ ਹੀ ਸਿੱਖੀ ਜਾ ਸਕਦੀ ਹੈ ਫਿਰ ਕਹਿੰਦੇ ਲੈਂਗੁਏਜ ਕੀ ਇੱਕ ਹੈਬਿਟ ਫੋਰਮੇਸ਼ਨ ਹੈ ਕਹਿੰਦੇ ਇੱਕ ਜਿਵੇਂ ਹਰੇਕ ਕੰਮ ਦੀ ਬੰਦੇ ਨੂੰ ਆਦਤ ਹੁੰਦੀ ਹੈ ਉਸੇ ਤਰ੍ਹਾਂ ਜਿਹੜੀ ਲੈਂਗੁਏਜ ਹੈ ਉਹ ਵੀ ਆਦਤ ਹੋਣੀ ਚਾਹੀਦੀ ਹੈ ਮੇਕ ਲੈਂਗੁਏਜ ਯੂਅਰ ਹੈਬਿਟ ਕਹਿੰਦੇ ਲੈਂਗੁਏਜ ਨੂੰ ਆਪਣੀ ਆਦਤ ਬਣਾ ਲਓ ਦ ਮੋਰ ਦ ਲਰਨਰ ਇਜ਼ ਐਕਸਪੋਜ਼ਡ ਟੂ ਯੂਜ਼ ਆਫ ਦ ਲਰਨਰ ਦ ਬੈਟਰ ਚਾਂਸ ਆਫ ਲਰਨਿੰਗ ਇਟ ਜਿੰਨਾ ਉਸ ਚੀਜ਼ ਨੂੰ ਰਾਜੇ ਬਾਰ ਬਾਰ ਐਕਸਪੋਜ਼ ਕਰੂਗਾ ਦੇਖੂਗਾ ਓਨੇ ਹੀ ਉਹਦੇ ਵਧੀਆ ਚਾਂਸ ਹੁੰਦੇ ਸਿੱਖਣ ਦੇ ਠੀਕ ਹੈ ਫਿਰ ਉਦੋਂ ਬਾਅਦ ਆ ਜਾਂਦਾ ਹੈ ਵੀ ਜਿਹੜੀ ਲੈਂਗੁਏਜ ਹੈ ਜਿਹੜੀ ਉਹਦੇ ਚਾਰ ਬੇਸਿਕ ਸਕਿੱਲਸ ਹੈ ਕਿਹੜੀਆਂ ਕਿਹੜੀਆਂ ਹੈਗੀਆਂ ਜੀ ਲਿਸਨਿੰਗ ਸਪੀਕਿੰਗ ਰੀਡਿੰਗ ਐਂਡ ਰਾਈਟਿੰਗ ਠੀਕ ਹੈ ਇਹ ਤੁਹਾਨੂੰ ਸਭ ਨੂੰ ਪਤਾ ਹੈ ਵੀ ਸਕਿੱਲਸ ਬੇਸਿਕ ਸਕਿੱਲਸ ਕਿੰਨੀ ਹੈ ਚਾਰ ਹੈ ਲਿਸਨਿੰਗ ਮੈਨੇ ਸੁਣਨਾ ਸਪੀਕਿੰਗ ਮੈਨੇ ਬੋਲਣਾ ਰੀਡਿੰਗ ਮੈਨੇ ਪੜ੍ਹਨਾ ਤੇ ਰਾਈਟਿੰਗ ਮੈਨੇ ਲਿਖਣਾ ਓਕੇ ਜੀ ਨੈਕਸਟ ਪੇਜ ਤੇ ਚੱਲੀਏ ਹਾਂਜੀ ਉਦੋਂ ਬਾਅਦ ਸਾਡੇ ਕੋਲ ਰਾਜੇ ਆ ਜਾਂਦਾ ਕਹਿੰਦੇ ਲੈਂਗੁਏਜ ਐਕੁਜੀਸ਼ਨ ਹੁੰਦੀ ਕੀ ਹੈ ਲੈਂਗੁਏਜ ਐਕੁਜੀਸ਼ਨ ਮੈਂ ਤੁਹਾਨੂੰ ਦੱਸ ਹੀ ਦਿੱਤੀ ਵੀ ਉਹ ਲੈਂਗੁਏਜ ਜਿਹੜੀ ਬਿਨਾਂ ਪ੍ਰੈਕਟਿਸ ਤੋਂ ਬੱਚੇ ਨੂੰ ਆਪਣੇ ਆਪ ਸਰਸਰੀ ਆ ਜਾਂਦੀ ਹੈ ਉਹਨੂੰ ਕੀ ਕਹਿੰਦੇ ਹੈ ਲੈਂਗੁਏਜ ਐਕੁਜੀਸ਼ਨ ਕਹਿੰਦੇ ਵੈਨ ਲੈਂਗੁਏਜ ਇਜ਼ ਲਰਨਡ ਨੈਚੁਰਲੀ ਵਿਦਆਊਟ ਐਨੀ ਪ੍ਰੈਕਟਿਸ ਬਿਨਾਂ ਕਿਸੇ ਪ੍ਰੈਕਟਿਸ ਤੋਂ ਸਿੱਖਦਾ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ ਐਕੁਜੀਸ਼ਨ ਕਿਹਾ ਜਾਂਦਾ ਹੈ ਚਾਈਲਡ ਲਰਨ ਫਸਟ ਲੈਂਗੁਏਜ ਵਿਦਆਊਟ ਐਨੀ ਪ੍ਰੋਬਲਮ ਐਂਡ ਪ੍ਰੈਕਟਿਸ ਬੱਚਾ ਪਹਿਲੀ ਜਿਹੜੀ ਭਾਸ਼ਾ ਹੈਗੀ ਹੈ ਜਿਹੜੀ ਕਿ ਪਹਿਲੀ ਭਾਸ਼ਾ ਕਿਹੜੀ ਹੁੰਦੀ ਹੈ ਜੀ ਪੰਜਾਬੀ ਜੋ ਮਦਰ ਟੰਗ ਜਾਂ ਫਿਰ ਮਦਰ ਟੰਗ ਮਦਰ ਟੰਗ ਉਹ ਬਿਨਾਂ ਕਿਸੇ ਪ੍ਰੈਕਟਿਸ ਤੋਂ ਬਿਨਾਂ ਕਿਸੇ ਪ੍ਰੋਬਲਮ ਤੋਂ ਸਿੱਖ ਜਾਂਦਾ ਹੈ ਠੀਕ ਹੈ ਹੀ ਲਰਨਸ ਇਟ ਨੈਚੁਰਲੀ ਲੈਂਗੁਏਜ ਐਕੁਜੀਸ਼ਨ ਇਜ਼ ਅ ਪ੍ਰੋਸੈਸ ਬਾਈ ਵਿਚ ਆ ਚਾਈਲਡ ਅਕਵਾਇਰਡ ਇਟਸ ਮਦਰ ਟੰਗ ਕਹਿੰਦੇ ਬੱਚਾ ਲੈਂਗੁਏਜ ਐਕੁਜੀਸ਼ਨ ਕੀ ਹੈ ਆਪਣੀ ਭਾਸ਼ਾ ਜਿਹੜੀ ਮਾਂ ਬੋਲੀ ਹੈ ਮਦਰ ਟੰਗ ਹੈ ਉਹਨੂੰ ਆਰਾਮ ਨਾਲ ਸਿੱਖ ਲੈਂਦਾ ਹੈ
वो की है लैंग्वेज एक्विजिशन है. इट इज एक्टिव प्रोसेस. एक्टिव का वैसे की मतलब होगा मतलब वो एक्टिवली सीख रहे हैं ना, मतलब एक इंटीमेट हो जाते हैं अपने पेरेंट्स नाल, एक लगातार डायरेक्ट लिंक च रहंदे हैं. एक्टिव का मतलब जेडी की चलदी रहंदी है, ठीक है ना, जेडी की चलदी ही रहंदी. कुछ शब्द है जे मेरे आजे जेडी की आपा जल्दी-जल्दी बोलदे घट आ, पर कुछ हुंदे जेडी की बोलदे ही रहंदे आ. ते केडी है मदर टंग की है एक्टिव प्रोसेस है जिदे द्वारा जेडी ह्यूमन हैगे है वो की करदे है अपने कैपेसिटी दे अकॉर्डिंग शब्दां नु की करदे है परसीव कर लंदे है, कंज्यूम कर लंदे है, सीख लंदे है, प्रोड्यूस करदे है, उहनां नु बोलदे है and use word ਤੇ ਉਹਨਾਂ ਸ਼ਬਦਾਂ ਨੂੰ ਯੂਜ਼ ਵੀ ਕਰਦੇ ਆ ਟੂ ਅੰਡਰਸਟੈਂਡ ਐਂਡ ਕਮਿਊਨੀਕੇਟ, ਉਹਨਾਂ ਨੂੰ ਸਮਝਣ ਦੇ ਲਈ ਤੇ ਉਹਨਾਂ ਨੂੰ ਕਿਸੇ ਦੇ ਅੱਗੇ ਪ੍ਰਦਰਸ਼ਿਤ ਕਰਨ ਦੇ ਲਈ ਵੀ ਉਹਨਾਂ ਸ਼ਬਦਾਂ ਨੂੰ ਯੂਜ਼ ਕਰਦੇ, ਠੀਕ ਹੈ. ਇਹ ਹਰੇਕ ਬੰਦੇ ਦੀ ਆਪਣੀ ਆਪਣੀ ਕਪੈਸਿਟੀ ਹੈ. ਕੋਈ ਬਹੁਤ ਜਲਦੀ ਸ਼ਬਦਾਂ ਨੂੰ ਸਿੱਖ ਲੈਂਦਾ ਹੈ ਤੇ ਕੋਈ ਬਹੁਤ ਟਾਈਮ ਲਗਾ ਦਿੰਦਾ ਹੈ ਉਹਨਾਂ ਨੂੰ ਸਿੱਖਣ ਦੇ ਵਿੱਚ. ਓਕੇ ਜੀ, ਕਲੀਅਰ ਇੱਥੋਂ ਤੱਕ? ਹਾਂਜੀ. ਉਸ ਤੋਂ ਬਾਅਦ ਰਾਜੇ ਆਪਣੇ ਕੋਲ ਆ ਜਾਂਦੇ ਆ ਪ੍ਰਿੰਸੀਪਲਸ ਆਫ ਟੀਚਿੰਗ ਐਂਡ ਲਰਨਿੰਗ ਇੰਗਲਿਸ਼. ਕਹਿੰਦੇ ਇਹਦੇ ਕੁਛ ਪ੍ਰਿੰਸੀਪਲਸ ਹੈ ਜਿਹੜੀ ਇੰਗਲਿਸ਼ ਹੈ, ਕਹਿੰਦੇ ਸੈਕਿੰਡ ਲੈਂਗੁਏਜ ਹੈ, ਇੱਕ ਫੋਰਨ ਲੈਂਗੁਏਜ ਦੇ ਤੌਰ ਦੇ ਉੱਤੇ ਪੜ੍ਹੀ ਜਾਂਦੀ ਹੈ, ਠੀਕ ਹੈ. ਇਹ ਕਹਿੰਦੇ ਜਿਹੜੀ ਫੋਰਨ ਲੈਂਗੁਏਜ ਹੈ ਬਹੁਤ ਹੀ ਡਿਫੀਕਲਟ ਟਾਸਕ ਹੈ ਸਿੱਖਣਾ, ਇਸ ਲਈ ਕਹਿੰਦੇ ਇਹਦੇ ਲਈ ਕਹਿੰਦੇ ਡਿਜ਼ਾਇਰ ਗੋਲ ਮਿਲ ਸਕਣ, ਇਸ ਲਈ ਕਾਫੀ ਪ੍ਰਿੰਸੀਪਲਸ ਹੈ ਉਹਨਾਂ ਨੂੰ ਅਸੀਂ ਫੋਲੋ ਕਰਾਂਗੇ ਤਾਂ ਅਸੀਂ ਚੰਗੀ ਤਰ੍ਹਾਂ ਉਸ ਭਾਸ਼ਾ ਨੂੰ ਸਿੱਖ ਸਕਦੇ. ਸਭ ਤੋਂ ਪਹਿਲਾਂ ਸਾਡਾ ਪ੍ਰਿੰਸੀਪਲ ਕੀ ਆ ਜਾਂਦਾ ਹੈ? ਪ੍ਰਿੰਸੀਪਲ ਆਫ ਨੈਚੁਰਲ ਆਰਡਰ ਆਫ ਲਰਨਿੰਗ. ਕਹਿੰਦੇ ਸਭ ਤੋਂ ਪਹਿਲਾਂ ਸਾਨੂੰ ਜਿਹੜਾ ਪ੍ਰੋਪਰ ਆਰਡਰ ਹੈ ਉਹਦੇ ਨਾਲ ਚੀਜ਼ਾਂ ਨੂੰ ਸਿੱਖਣਾ ਚਾਹੀਦਾ ਹੈ. ਆਪਾਂ ਨੂੰ ਪਤਾ ਸਾਡੇ ਚਾਰ ਬੇਸਿਕ ਸਕਿੱਲਸ ਹੈ ਜੀ, ਲਿਸਨਿੰਗ, ਸਪੀਕਿੰਗ, ਰੀਡਿੰਗ ਐਂਡ ਰਾਈਟਿੰਗ, ਹੈ ਨਾ. ਸਭ ਤੋਂ ਪਹਿਲਾਂ ਬੱਚਾ ਕੀ ਸਿੱਖਦਾ ਹੈ? ਸੁਣਦਾ ਹੈ. ਦੇਖੋ ਗੱਲ, ਜੋ ਉਹਦੇ ਪੇਰੈਂਟਸ ਬੋਲਦੇ ਆ, ਆਸੇ ਪਾਸੇ ਬੋਲਦਾ, ਸੁਣਦਾ ਹੈ, ਉਹ ਸੁਣਦਾ ਹੈ, ਲਿਸਨ ਕਰਦਾ ਹੈ ਨਾ. ਉਦੋਂ ਬਾਅਦ ਕੀ ਹੁੰਦਾ, ਹੌਲੀ ਹੌਲੀ ਬੋਲਣ ਲੱਗਦਾ ਹੈ, ਬੋਲਣ ਲੱਗਦਾ ਨਾ, ਹੌਲੀ ਹੌਲੀ ਮਾਂ ਮੰਮਾ ਕੁਛ ਵੀ ਹਲਕਾ ਹਲਕਾ ਬੋਲਦਾ. ਉਸ ਤੋਂ ਬਾਅਦ ਕਿ ਰਾਜੇ ਜਦੋਂ ਥੋੜਾ ਜਿਹਾ ਬੜਾ ਹੁੰਦਾ ਫਿਰ ਕੀ ਕਰਨ ਲੱਗਦਾ? ਉਹ ਰੀਡ, ਠੀਕ ਹੈ. ਲਿਸਨਿੰਗ ਸਪੀਕਿੰਗ ਤੋਂ ਬਾਅਦ ਕੀ ਹੋਣ ਲੱਗ ਜਾਂਦੀ ਉਹਦੀ ਰੀਡਿੰਗ. ਆਪਾਂ ਉਹਨੂੰ ਬੜੇ ਪੜ੍ਹਾਉਂਦੇ ਹਾਂ ਬੇਟਾ, ਪੜ੍ਹੋ ਬੀ ਏ ਬੈਟ ਬੈਟ, ਠੀਕ ਹੈ. ਯਾਰ ਅਲਫਾਬੈਟਸ ਬਣਾਉਂਦੇ ਹਾਂ ਏ ਬੀ ਸੀ ਜੋ ਵੀ, ਤਾਂ ਰੀਡਿੰਗ ਕਰਨ ਲੱਗਦਾ. ਜਦੋਂ ਉਹਦੀ ਰੀਡਿੰਗ ਪ੍ਰੋਪਰ ਹੋ ਜਾਂਦੀ ਤਾਂ ਉਹ ਰਾਈਟ ਵੀ ਕਰਨ ਲੱਗ ਜਾਂਦਾ. ਇਸ ਲਈ ਪ੍ਰੋਪਰ ਆਰਡਰ ਹੈ ਰਾਜੇ, ਸਭ ਤੋਂ ਪਹਿਲਾਂ ਬੱਚਾ ਲਿਸਨਿੰਗ ਕਰਦਾ, ਫਿਰ ਸਪੀਕਿੰਗ, ਫਿਰ ਰੀਡਿੰਗ ਐਂਡ ਰਾਈਟਿੰਗ, ਠੀਕ ਹੈ. ਤਾਂ ਲਿਸਨਿੰਗ ਤੇ ਸਪੀਕਿੰਗ ਜਿਹੜੇ ਹੈਗੇ ਇਹ ਦੋਨੋਂ ਮੇਨ ਫੰਡਾਮੈਂਟਲ ਸਕਿੱਲਸ, ਠੀਕ ਹੈ. ਤੇ ਇਹ ਦੋਨੋਂ ਕੀ ਇੱਕ ਦੂਜੇ ਦੇ ਕੰਪਲੀਮੈਂਟਰੀ ਵੀ ਹੈ. ਅਗਰ ਲਿਸਨਿੰਗ ਹੋਊਗੀ ਤਾਂ ਹੀ ਸਪੀਕਿੰਗ ਹੋਊਗੀ. ਆਪਾਂ ਨੇ ਤੁਸੀਂ ਸੁਣਿਆ ਹੋਊਗਾ ਸਭ ਨੇ ਵੀ ਜਿਹੜੇ ਗੂੰਗੇ ਬੋਲੇ ਬੱਚੇ ਹੁੰਦੇ ਆ ਉਹਨਾਂ ਵਿੱਚ ਦੋਨੋਂ ਹੀ ਪ੍ਰੋਬਲਮਸ ਹੁੰਦੀਆਂ, ਨਾ ਉਹ ਬੋਲ ਸਕਦੇ ਤੇ ਉਹ ਨਾ ਸੁਣ ਸਕਦੇ. ਉਹਦਾ ਰੀਜ਼ਨ ਕੀ ਹੁੰਦਾ ਕਿ ਉਹਨਾਂ ਨੂੰ ਸ਼ਬਦ ਸੁਣਦੇ ਹੀ ਨਹੀਂ, ਸ਼ਬਦ ਸੁਣਦੇ ਨੀ ਤਾਂ ਉਹ ਬੋਲ ਰਿਸਪੋਂਸ ਵੀ ਨਹੀਂ ਕਰਦੇ. ਹਾਂ, ਠੀਕ ਹੈ ਨਾ. ਤੇ ਇਹ ਦੋਨੋਂ ਲੈਂਗੁਏਜ ਰਾਜੀ ਇੱਕ ਦੂਜੇ ਦੇ ਕੰਪਲੀਮੈਂਟਰੀ ਹੈ. ਅਗਰ ਲਿਸਨਿੰਗ ਹੋਊਗੀ ਤਾਂ ਹੀ ਸਪੀਕਿੰਗ ਹੋਊਗੀ, ਦੂਜੇ ਪਾਸੇ ਜੇ ਰੀਡਿੰਗ ਹੋਊਗੀ ਤਾਂ ਹੀ ਰਾਈਟਿੰਗ ਹੋਊਗੀ, ਠੀਕ ਹੈ. ਅਗਰ ਬੱਚਾ ਪ੍ਰੋਪਰ ਰੀਡ ਕਰ ਸਕਦਾ ਤਾਂ ਹੀ ਲਿਖੂਗਾ. ਜਿਹਦਾ ਚਿਰ ਜਿੰਨਾ ਚਿਰ ਉਹਨੂੰ ਪੜ੍ਹਨੀਆਂ ਨੀ ਆਉਂਦੀਆਂ ਚੀਜ਼ਾਂ ਵੀ ਇਹ ਲਿਖਿਆ ਕੀ ਹੈ, ਹੈ ਨਾ, ਲਿਖੂਗਾ ਕਿਵੇਂ ਉਹ. ਇਸ ਲਈ ਇਹ ਦੋਨੋਂ ਜਿਹੜੀ ਹੈਗੀ ਕੰਪਲੀਮੈਂਟਰੀ ਹੈ, ਲਿਸਨਿੰਗ ਸਪੀਕਿੰਗ ਦੇ, ਰੀਡਿੰਗ ਰਾਈਟਿੰਗ. ਓਕੇ, ਲਿਸਨਿੰਗ ਸਪੀਕਿੰਗ ਰੀਡਿੰਗ ਐਂਡ ਰਾਈਟਿੰਗ ਵਾਲਾ ਪ੍ਰੋਸੈਸ ਹੈ ਉਹਨੂੰ ਫੋਲੋ ਕਰਨਾ ਚਾਹੀਦਾ. ਹਾਂਜੀ, ਅਗਲਾ ਸੈਕਿੰਡ ਪੁਆਇੰਟ ਹੈ ਰਾਜੇ, ਪ੍ਰਿੰਸੀਪਲ ਆਫ ਕੰਕਰੀਟਨੈਸ. ਕੰਕਰੀਟਨੈਸ ਦਾ ਕੀ ਮੀਨਿੰਗ ਹੁੰਦਾ ਜੀ? ਸੌਖੇ ਤੋਂ ਔਖੇ ਵੱਲ. ਤੁਸੀਂ ਸਭ ਨੇ ਬੀਐਡ ਕੀਤੀ ਹੈ, ਉਹ ਚ ਤੁਹਾਨੂੰ ਸਿਖਾਉਂਦੇ ਸੀ ਨਾ ਸਾਰੀ ਚੀਜ਼ ਇਹ ਵਾਲੀ ਕਿ ਜਦੋਂ ਬੱਚੇ ਨੂੰ ਆਪਾਂ ਸਿਖਾਉਣਾ ਹੈ, ਟੀਚਰ ਜਿਹੜਾ ਕੀ ਕਰੂਗਾ, ਸੌਖੇ ਤੋਂ ਔਖੇ ਵੱਲ ਲੈ ਕੇ ਜਾਊਗਾ. ਕੰਕਰੀਟ ਟੂ ਅਬਸਟ੍ਰੈਕਟ. ਅਬਸਟ੍ਰੈਕਟ, ਠੀਕ ਹੈ. ਪਹਿਲਾਂ ਉਹਨੂੰ ਸੌਖੀਆਂ ਚੀਜ਼ਾਂ ਦੱਸੂਗਾ, ਫਿਰ ਉਹਨੂੰ ਔਖੀਆਂ ਚੀਜ਼ਾਂ ਦੱਸੂਗਾ, ਠੀਕ ਹੈ. ਪਹਿਲਾਂ ਉਹਨੂੰ ਆਪਾਂ ਐਪਲ ਦੱਸਾਂਗੇ, ਐਪਲ ਦਾ ਕਲਰ ਦਿਖਾਵਾਂਗੇ, ਫਿਰ ਉਹਨੂੰ ਰੈਡ ਕਲਰ ਦੱਸਾਂਗੇ. ਓਕੇ ਜੀ, ਹਾਂਜੀ. ਤੇ ਇਹਦੇ ਨਾਲ ਕਹਿੰਦੇ ਕੀ ਕਰਾਂਗੇ, ਪ੍ਰੋਸੀਡ ਕਰਕੇ ਅਸੀਂ ਓਬਜੈਕਟ ਬੱਚੇ ਨੂੰ ਓਬਜੈਕਟ ਦਿਖਾਵਾਂਗੇ, ਫਿਰ ਅਸੀਂ ਉਹਨੂੰ ਸ਼ਬਦ ਦੱਸਾਂ. ਥਰਡ ਪੁਆਇੰਟ ਹੈ ਰਾਜੇ, ਪ੍ਰੋਸੀਡ ਫਰੋਮ ਨੋਨ ਟੂ ਅਨਨੋਨ. ਨੋਨ ਮਤਲਬ ਜਿਹੜੀ ਚੀਜ਼ਾਂ ਨੂੰ ਜਾਣਦਾ ਹੈ, ਅਨਨੋਨ ਜਿਹਨਾਂ ਨੂੰ ਉਹ ਨਹੀਂ ਜਾਣਦਾ. ਸੇਮ ਹੀ ਚੀਜ਼ ਹੈ ਰਾਜੇ, ਇਹ ਚ ਵੀ ਉਹੀ ਵੀ ਬੱਚਾ ਇਹਨੂੰ ਨੇਟਿਵ ਲੈਂਗੁਏਜ ਜਿਹੜੀ ਉਹਦੀ ਹੈਗੀ ਹੈ, ਜਿਹੜੀ ਉਹਦੀ ਭਾਸ਼ਾ ਜਿਹੜੀ ਮਦਰ ਟੰਗ ਹੈ, ਜਿਹੜੇ ਕਹਿੰਦੇ ਉਹਦੀ ਆਪਦੀ ਮਾਤਰ ਲੈਂਗੁਏਜ ਹੈਗੀ ਹੈ, ਉਹਦੇ ਨਾਲ ਚੀਜ਼ਾਂ ਨੂੰ ਰਿਲੇਟ ਕਰਕੇ ਸਮਝਾਇਆ ਜਾਵੇ. ਓਕੇ, ਉਹਨਾਂ ਨਾਲ ਕੰਪੇਅਰ ਕਰਵਾਇਆ ਜਾਵੇ ਤਾਂ ਕਿ ਉਹ ਜਲਦੀ ਉਹਨਾਂ ਚੀਜ਼ਾਂ ਨੂੰ ਸਮਝ ਸਕੇ.
फोर्थ पॉइंट है प्रिंसिपल ऑफ सिचुएशनल अप्रोच. सिचुएशनल अप्रोच होंगे मतलब सिचुएशन के मौके के अकॉर्डिंग चीज दर्शाना. ठीक है, कहते हैं स्ट्रक्चर फॉर वर्ड इज मीनिंगफुल इन दी सिचुएशन इन विच इट इज यूज्ड. की कहने जी स्ट्रक्चर से दिखा रहे हैं वो सिचुएशन के अकॉर्डिंग प्रॉपर है. अगर है तो बच्चे नूं जल्दी समझ आ जूगी, अदरवाइज उन्हें क्लीयर नहीं होगी. कहते सिचुएशन कैन बी क्रिएटेड विद दी हेल्प ऑफ किदे नाल करांगे आपां सिचुएशन, या तो पिक्चर दिखावांगे कोई, ठीक है, या कोई एक्शन करके दिखावांगे बच्चे नूं, या कोई ऑब्जेक्ट दिखा देंगे, ठीक है, जिस तों कि उन्हें चीज जी क्लीयर समझ आ. जिवें सानूं दस्सिया भी आपां राउंड शेप दसनी है, राउंड ठीक है सर्कल दिखा रहे हैं, सर्कल के लिए आपां की करांगे उन्हें चूड़ी राउंड शेप दिखावांगे. हाँ जी, की दिखावांगे? चूड़ी दिखा देंगे, कड़ा या चूड़ी दिखा देंगे, है ना, कड़ा दिखा देंगे जी. उन्हें नैचुरली देखी है अपने मम्मा के हाथों च, ठीक है, घर देखी है, उन्हें प्लेट देखी है गोल सबने बच्चे ने, तो वो रिलेट करेंगे. ओके जी, हाँ जी, हाँ जी. उस तो बाद आ गया प्रिंसिपल ऑफ इंटरस्ट एंड मोटिवेशन. फिर देखो बच्चे का इंटरस्ट क्रिएट करांगे, मोटिवेट करांगे उन्हें बार बार कि आ चीज बेटा कि वधिया हैगी है. ताही अजकल जी पढ़ाई करवाते हैं उसके विच फिलिप्स वगैरह मैचिंग बहुत ज्यादा होंगी है, बुक्स जी है बहुत ज्यादा कलर्ड होंगी है, उन्होंने विच पिक्चर्स बहुत ज्यादा होंगी है, ताकि बच्चे नूं स्टडी जी है वो बोरिंग फील ना हो. ठीक है, पहला टाइम च इस तरह होंदा सी? नो मैम, नहीं होंदा सी ना. कहते इंटरस्ट इज द की ऑफ लर्निंग. बच्चे का इंटरस्ट जो मेन मोटिव है. कहते लैंग्वेज लर्निंग शुड क्रिएट इंटरस्ट इन पीपल्स. लैंग्वेज का मेन मोटिव की है बच्चों से इंटरस्ट क्रिएट करना. वो किसके द्वारा करेंगे? प्ले वे मैथड न, उन्होंने असं इंटरस्ट क्रिएट करांगे. ठीक है, अलग अलग वेरायटी की असं टीचिंग करवाओगे. टीचर शुड मोटिवेट द लर्नर आलसो बाय क्रिएटिंग डिफरेंट सिचुएशन ऑफ इंटरस्ट. तो बच्चे नूं मोटीवेट भी करूंगा कि बेटा देखो कि वधिया है, ताकि उनका इंटरस्ट क्रिएट होवे उन्होंने चीज़ों को करने के लिए मजा लवे. ठीक है, तुसीं देखिया होगा अजकल स्कूलों के विच राजे जिहड़े अल्फाबैट्स हैगे है वह की करते हैं सैंड के वड्डे वड्डे प्लेट्स बनिया होंदिया है, ट्रेया होंदिया है, उन्होंने बच्चे नूं लिखना सिखाते हैं. अगे तो की करते सी पेंसिल नाल आपां अल्फाबैट बच्चे नूं सिखाते सी, अजकल हैंड दे नाल ना अपनी वाली फिंगर लैके बच्चे नूं फिंगर पकड़ा के उन्हें कहते भी एवं करके ए लैटर लिख, बी लैटर सैंड के उत्ते लिखता है मिट्टी के उपर, ओहदे नाल की होंदा है वह जिहड़ी पिक्चर है राजे उहदे माइंड विच बन जाती है. ठीक है, ओहदे जो हैंड नाल लिखूगा ना वो अपनी हैंड की मूवमेंट नाल, तो हैंड की मूवमेंट बनती है, दूजा वो जिहड़ी पिक्चर है वो माइंड विच बन जाती है, तो जल्दी ओहदे याद हो जाऊगा. ठीक है जी, अगला पॉइंट, बस अज इन्ने ही पेज करांगे, बस 8 पॉइंट तक. ठीक है जी, कंफ्यूज डरो ना भी मैम तो पढ़ाई होंगे. हाँ जी, बस इन्ना ही करांगे राजे. प्रिंसिपल ऑफ इमीडिएट रीइनफोर्समेंट. इमीडिएट रीइनफोर्समेंट का मतलब की होंगे कि मौके ते ही बच्चे नूं नाल दी नाल दसना कि बेटा गलत है या सही है. ये नहीं है कि बच्चा बोली जाता तुम सोचोगे सारा एंड ते दस एंड ते बोल लैन ते फिर दसूंगा इन्हें गलती की है, नहीं, उसी टाइम ही उन्हें टोकना है. ठीक है, द टीचर विल हैव टू लेट द पीपल नो इमीडिएटली वैदर हिज रिस्पॉन्स इज करैक्ट और नोट, जिथे उसका रिस्पॉन्स सही है या नहीं है. इफ ए चाइल्ड इज एनकरेज्ड विद ए स्माइल ग्रेटर लर्निंग विल टेक प्लेस. अगर बच्चे ने कहने स्माइल क्रिएट करती तो इट मीनस अच्छी लर्निंग होगी. फिर अगे प्रिंसिपल ऑफ पैसिव एंड एक्टिव वोकैबुलरी. देखो राजे दो तरह की वोकैबुलरी होंगी है. वोकैबुलरी किनू कहते पहला था? शब्दकोश. कहते हरेक बंदे को शब्दकोश है, अपने अपने शब्द है, कई को शब्दकोश बहुत वड्डा है, कई को छोटा है, कई वाले शब्द नहीं आते होंगे. ठीक है, फिर कहते दो तरह की वोकैबुलरी, एक एक्टिव होंगी एक पैसिव. एक्टिव वोकैबुलरी केड़ी होंगी है? कहते जो शब्द बच्चा जानता है अंडरस्टूड करता है, तो टीचर जोड़ा है उन्होंने शब्दों को कॉन्स्टेंटली बिना रुके यूज करता रहा है, कि स्पीकिंग भी राइटिंग भी उन्होंने कहते एक्टिव वोकैबुलरी. यानी कि वह शब्द जेडे कि बार बार यूज होंगे रहते हैं उन्होंने केड़े शब्द कहा जाता है? एक्टिव. ओके, तो पैसिव वोकैबुलरी केड़ी होंगी है? कहते वो शब्द जो बच्चा जानता तो होंगे बट वो शब्द अनकॉन्शियस माइंड पाए होंगे है, उन्होंने बार बार यूज वह नहीं करता, बट जो लोड़ पैंदी है उन्होंने शब्दों जो सामने आते हैं तो उन्होंने नाल दी नाल समझ आता है. ठीक है, शब्द तो पता होंगे बट वो यूज नहीं कर रहे, इसलिए अनकॉन्शियस माइंड पे होंगे. कहते इट इज ए वोकैबुलरी दैट वी रेकोगनाइज एंड अंडरस्टैंड. पहचानते भी होंगे अंडरस्टैंड भी करते हैं, पर वोकैबुलरी साडे अनकॉन्शियस माइंड पई होंगी है. दीज वर्ड्स वर रेयरली यूज्ड बाय अ पर्सन. बहुत घट्ट शब्द जो है यूज किए जाते हैं,
एंड द लर्निंग बिकम फ्रूटफुल व्हेन वी इनरिच आवर एक्टिव वोकैबुलरी. अगर कहते हैं इन एक्टिव वोकैबुलरी दे विच ऐड कर लेने हैं तो जो रिजल्ट है बहुत ही अच्छे निकले. ओके जी क्लियर. मैम एक बार दोबारा दस्यो राजे जी एक्टिव वोकैबुलरी जो अपन शब्द डेली वर्ती है अपनी लैंग्वेज दे विच. मैम इदा मतलब ये भी मतलब बच्चे नु ऑलरेडी वो पता हुंदा है. हां पता तो हुंदे जिवें अपन कहने कोई लेसन रीड करवाने हैं ओदे बहुत शब्द हुंदे हैं बच्चे नु आंदे ता हुंदे हैं ठीक है बट वो आम अपन यूज नहीं करते. अच्छा ठीक है मैम. कुदरत नाल रिलेट करके चीजा नू बनाना. कहने दा मदर टंग इज ऑलवेज लर्नड इजली बिकॉज इट इज स्पोकन इन द नैचुरल एनवायरमेंट. कहते हैं बच्चा मदर टंग जो बहुत जल्दी सीख लेंगे हैं क्योंकि कहते हैं नैचुरल इनवायरमेंट पढ़ाई जाती है उत्थे कोई बर्डन नहीं होंदा. इट इज क्रिएटेड बाय द फैमिली एंड द नेबरहुड चाहे वह अपने परिवार के चाहे पड़ोस के हैगी है. ही राइजिज विद दैट लैंगुएज एंड स्लीप विद दैट लैंगुएज. वो ऐसे लैंगुएज ही उठद ही सौंद है. बट दिस इज नॉट ट्रू विद द फोरन लैंगुएज. पर फोरन लैंगुएज इस तरह नहीं होंगे. सो स्टूडेंट शुड बी एनकरेज टू कन्वर्स ओनली इन दैट लैंगुएज. अरेज ग्रुप डिस्कशन. इसलिए बच्चों के लिए की किया जाए ग्रुप डिस्कशन की जाए जिदे विचों की है नैचुरलनेस फील करे दूजे साथियों के नाल गलबात करे इंग्लिश दे विच ठीक है तो उहदे नाल उहदी जिहड़ी लैंगुएज है वह बहुत ज्यादा इंप्रूव हो सके. ओके जी अज इन्ना ही करांगे. मतलब पैसिव वोकैबुलरी दे विच रीडिंग ते लिसनिंग आ गई. पैसिव वोकैबुलरी दे विच लिसनिंग लिसनिंग एंड